हेलो फ्रेंड्स, आप जी का साडे यूट्यूब चैनल में बहुत बहुत स्वागत है। सो अज्ज दी वीडियो दे विच असीं डिस्कस करांगे कि जो ऑफिशियल वैबसाइट ते लिंक्स इनेबल होए ने 1493 अते 899 पोस्टां दे, इहदे लई तुसीं ऑनलाइन फॉर्म किवें फिल करना है। प्रीवियस वीडियो विच मैं तुहानूं दस्सिया सी कि 899 पोस्टां तुसीं ऑनलाइन फॉर्म किवें फिल करना है, इनकलूडिंग करैक्शन पैनल अते फीस पे। अज्ज दी वीडियो दे विच मैं तुहानूं प्रोवाइड करूँगा पूरी इनफॉर्मेशन, प्लस ऑनलाइन फॉर्म किवें तुसी फिल करना है 1493 पोस्टों वास्ते, जिहदे विच तुहानू डिफरेंट तीन पोस्टा मिलेगियां, 380 मिलेगी इंग्लिश बैकलॉग दियां, 380 साइंस बैकलॉग दियां, 380 मैथ मास्टर कैडर बैकलॉग दियां। इतने पोस्टा तुसी फिल कर सकते हो। किवें फिल करनी है, तो सब तो इंपोर्टेंट चीज़ जिहड़ी मैं तुहानू इत्थे दसना चाहना है, तुसी डिफरेंट कैटेगरीज़ दे विच किवें अप्लाई करना है, वह भी मैं तुहानू दसूँगा विद प्रूफ इस वीडियो दे विच। तो चलो देखते हैं पूरा प्रोसैस। तो यह है जो लिंक, तुसी ऑफिशियल वैबसाइट पर जाके सैकेंड लास्ट लिंक है तो क्लिक कर देना, पेज आ जाऊगा। उस तो बाद अगर उससे पहले तो रजिस्टर किया हो तो अपना रेशन नंबर से पासवर्ड फिल करके लॉगिन कर लेना है। बट अपना नवी रेशन करनी है, नीचे क्लिक हेयर टू रजिस्टर का लिंक बनया हुआ है। इन्हों की लास्ट डेट फीस अप्लाई करने की फॉर्म आई थिंक 5 मई है, जबकि इन्हों का जड़ा लिंक इनेबल होना सी ए वाला जो अज अपडेट किया, नहीं इनेबल किया है 10 अप्रैल होना चाहिए, अज 25 अप्रैल में हुंदा पिया जी। तुसी इस लिंक ते क्लिक कर देना, सो टाइम घट है, एज सून एज पॉसिबल इनू तुसी अप्लाई कर दो। उस तो बाद आऊगा जी, इत्थे तुसी गाइडलाइनस वगैरह रीड कर लेनी है की दित्तियां हुई हैं जी, इन्हां नूं बिल्कुल ध्यान नाल पढ़ना तुसी। इहदे विच जो भी डिटेल्स वगैरह हैगियां इन्हां नूं बड़े ध्यान नाल फिल करना है जी। ठीक है जी, इत्थे 6वां पॉइंट देखियो, आफ्टर दिस यू कैन अप्लाई इन एनी सब्जेक्ट एंड कैटेगरी यू वॉन्ट टू अप्लाई विद द हेल्प ऑफ अप्लाई हेयर लिंक कैन ऑलसो बी अपलाइड इन मोर दैन वन सबजैक्ट और कैटेगरी। इन्होंने याद दसिया होया कैन ऑलसो बी अपलाइड इन मोर दैन वन सबजैक्ट और कैटेगरी, एक तो ज़्यादा कैटेगरी है एक तो ज़्यादा सबजैक्ट भी तुसी अप्लाई कर सकते हो। विद प्रूफ मैं तुम्हें दसदा अगे, प्रोसीड तो तुसी क्लिक करना चैकबॉक्स से क्लिक करके। सो ये तुसी अपनी डिटेल फिल कर देनी है जी, तुहाडा नाम, फादर साहब का नाम, ठीक है जी, माता जी का नाम, उस तो बाद तुहाडी डेट ऑफ बर्थ। देखो ये जिहड़ियां चीज़ां दे विच गलती ना करियो, ठीक है। करैक्शन पैनल आ गया, वैल एंड गुड है, इन्हां दे करैक्शन पैनल की कोई गरंटी नहीं हुंदी, ठीक है। इस करके तुसी डिटेल सही फिल करनी है। फोन नंबर है, कोई तुहानूं प्रॉब्लम आती है तुसी मैनूं इस नंबर ते कॉन्टैक्ट कर सकते हो व्हाट्सएप ते। 10th विच पंजाबी पास होनी चाहिए है, पीटेट पास होना चाहिए ता ही तुसी इन्हां पोस्टां वास्ते एलीजिबल हो, अदरवाइज नहीं हो। उस तो बाद अगर तुसी गवर्नमेंट सर्वेंट हो इस दे अकॉर्डिंग यस नो कर देना, इत्थे कोई भी तुहाडा डॉक्यूमेंट अपलोड नहीं होना, सिर्फ ताड़ी फोटो और सिग्नेचर अपलोड होने हैं, ठीक है। ये सारी इनफॉर्मेशन एक बार तुसी टैली कर लेना, चैक कर लेना, चैक करन तो बाद तुसी रजिस्टर मी ते क्लिक करके ओके कर देना, ठीक है जी। उस तो बाद आ तुहानू एक इत्थे नंबर प्लस मीन टू से तुहानू एक इत्थे रेशन नंबर और पासवर्ड देता जाऊगा, ठीक है। तो तुसी हुण इत्थे इहनू कितें नोट भी कर लेना, कई बार मैसेज नहीं आता। सो आपां इहदा किद्दां करदे हां, स्क्रीनशॉट लै लैंदे हां, क्लिक हेयर ते तुसी क्लिक करना, इत्थे आई डी जिहड़ी हैगी है आ तुसी फिल कर लेनी है। आई डी बड़े ध्यान नाल फिल करनी तुसी, इहनू किते लिख भी लियो, ठीक है जी। अदरवाइज़ जे बाद विच किते स्किप हो गई तां फिर तुहानू पता है प्रॉब्लम हो जाती है। ये है जी आई डी अते पासवर्ड, ठीक है जी। इहनू तुसी देख लेना, लिख भी लेना अते बाद विच लॉगिन कर लेना। पासवर्ड गलत है, एक बार पासवर्ड देख लैंदे हां। ये डिटेल्स तुसी कितें भी लिख भी लियो, बार बार कह रहे हैं। सो ये लॉगिन हो गया, इनू सेव कर लें आप, इतने ताड़ी रेशन नंबर और डिटेल शो करता पाया। बाकी उस तो बाद जनरल प्रोफाइल पर जाना है, इतने जाके तुसी अपनी जिहड़ी बाकी डिटेल स्पेंडिंग रह गई फिल कर लैनी। अगर ताड़े दे विच गलती हो जाती है विदाउट फीस पे, तुसी साडे नाल कॉन्टैक्ट करके अपनी फॉर्म की करैक्शन वगैरह करवा सकते हो, ठीक है। जेंडर वगैरह हो गया, ईमेल आई डी अते पंजाब दे डोमिसाइल हो या नहीं हो, उस अकॉर्डिंग तुसी चूज़ कर लेना। उस तो बाद बैंक की डिटेल जरूरी नहीं है, अगर कल की प्रॉब्लम आ जाती है फीस रिफंड वास्ते ब्लॉक होंदा है, अगर ना भी फिल करो एड्डा वड्डा कोई इशू नहीं है। बाकी तुसी इत्थे डिटेल देनी अपनी, ठीक है। तुहाडा हाउस नंबर नहीं है, तुसी सिंपल इत्थे अपनी सिटी भी दे सकते हो, इदा मैं सिटी दिती हुई है, डिस्ट्रिक्ट वगैरह, पिन कोड, स्टेट, ये तुसी फिल करके सब तो पहले अपडेट पर क्लिक करना है। उस तो बाद अगेन नीचे जाके अगर कोई तुहानू लगता अपडेशन करने वाली, पहले अपडेशन कर लेनी है, अपडेट कर लेना। अगर नहीं है सीधा तुसी चैकबॉक्स से क्लिक करके अप्रूव कर देना अपने डाटे को। उस तो बाद तुसी फोटो साइन अपलोड करने हैं, अपलोड फोटो साइन पर जाना तुसी चूज़ करना है, ठीक है जी। उस तो बाद तुसी अपना इत्थे डाटा चूज़ करना है जी, इत्थे अपना सब तो पहले अपनी इत्थे फोटो चूज़ करने हैं जी,
ਆ ਹੈ ਜੀ ਸਾਡੇ ਕੋਲ ਫੋਟੋ, ਇਹਨੂੰ ਤੁਸੀਂ ਅਪਲੋਡ ਕਰ ਲੈਣਾ। ਫੋਟੋ 'ਤੇ ਸਾਈਨ ਦਾ ਇੱਕ ਸਾਈਜ਼ ਹੁੰਦਾ ਹੈ, ਉਹ ਤੁਸੀਂ ਸੈੱਟ ਕਰ ਲੈਣਾ। ਆ ਫੋਟੋ ਅਪਲੋਡ ਹੋ ਗਈ, ਉਸ ਤੋਂ ਬਾਅਦ ਇੱਥੇ ਆ ਸਾਈਨ ਹੈ, ਸਾਈਨ ਵੀ ਆਪਾਂ ਇੱਥੋਂ ਅਪਲੋਡ ਕਰ ਲਏ। ਉਸ ਤੋਂ ਬਾਅਦ ਆ ਸਾਡਾ ਦੇਖੋ ਜਿੱਥੇ ਡਾਟਾ ਅਪਲੋਡ ਹੋ ਗਿਆ। ਉਸ ਤੋਂ ਬਾਅਦ ਨੈਕਸਟ ਹੈ ਜੀ ਅਪਲਾਈ ਹੇਅਰ। ਹੁਣ ਇੱਥੇ ਦੇਖਿਓ ਤੁਸੀਂ ਦੋ ਕੈਟਾਗਰੀ ਵਿੱਚ ਕਿਵੇਂ ਅਪਲਾਈ ਕਰਨਾ। ਜਿਵੇਂ ਆਪਾਂ ਲਾ ਲਓ ਇੰਗਲਿਸ਼ ਵਾਸਤੇ ਅਪਲਾਈ ਕਰਨਾ, ਠੀਕ ਹੈ। ਇੰਗਲਿਸ਼ ਵਾਸਤੇ ਪਹਿਲੇ ਆਪਾਂ ਇੱਥੋਂ ਅਪਲਾਈ ਕਰ ਲੈਂਦੇ ਹਾਂ, ਚਲੋ ਇੰਗਲਿਸ਼ ਵਾਸਤੇ ਰਹਿਣ ਦਿੰਦੇ ਹਾਂ। ਹੋਰ ਦੇਖਦੇ ਹਾਂ ਸਬਜੈਕਟ, ਮੈਂ ਤੁਹਾਨੂੰ ਦੋ ਕੈਟਾਗਰੀਜ਼ ਵਿੱਚ ਅਪਲਾਈ ਕਰਕੇ ਦੱਸ ਦਿੰਦਾ। ਸੋ ਇਹਦੇ ਵਿੱਚ ਮੈਂ ਜਨਰਲ ਮਿਲਦਾ, ਈ ਡਬਲਯੂ ਐਸ ਜੇ ਮਿਲਦਾ ਤਾਂ ਦੇਖ ਲੈਂਦੇ ਹਾਂ। ਮੈਂ ਇੱਕ ਚਾਹੁੰਦਾ ਕਿ ਜਨਰਲ ਆ ਜਾਏ ਤਾਂ ਇੱਕ ਜਨਰਲ ਈ ਡਬਲਯੂ ਐਸ ਆ ਜਾਏ, ਉਹਦੇ ਵਾਸਤੇ ਇੱਕ ਵਾਰ ਦੇਖ ਲੈਂਦੇ ਹਾਂ। ਇੱਥੇ ਹੈ ਬਲੌਕ ਕੋਈ, ਇੱਥੇ ਜਨਰਲ ਸਪੋਰਟਸ ਹੈ ਅਤੇ ਸੌਨ, ਯਾ ਚਲੋ ਇੱਕ ਵਾਰ ਇਹ ਦੇਖ ਲੈਂਦੇ ਹਾਂ, ਇੰਗਲਿਸ਼ ਵਿੱਚ ਹੀ ਦੇਖ ਲੈਂਦੇ ਆਪਾਂ। ਚਲੋ ਲਾ ਲਓ ਤੁਸੀਂ ਇੱਕ ਆਪਣੀ ਦੇਖ ਲਿਓ। ਇੱਕ ਮੈਂ BC ਵਿੱਚ ਅਪਲਾਈ ਕਰਨਾ, ਇੱਕ BC ਐਕਸ ਸਰਵਿਸਮੈਨ ਵਿੱਚ ਅਪਲਾਈ ਕਰਨਾ, ਠੀਕ ਹੈ। BC ਵਿੱਚ ਮੈਂ ਦੇਖਿਆ ਜਨਰਲ ਵਾਲੀ ਨਹੀਂ ਹੈ ਪੋਸਟਾਂ, ਇੱਥੇ ਮੈਂ ਤੁਹਾਨੂੰ ਦੱਸਦਾ ਇਹਦੇ ਵਿੱਚ ਹੈ ਹੀ ਨਹੀਂ ਜਨਰਲ ਵਾਲਾ। ਆ ਹੋ ਗਿਆ ਇੰਗਲਿਸ਼ BC। ਦੂਸਰਾ ਮੈਂ ਚਾਹੁੰਦਾ ਇੰਗਲਿਸ਼ ਵਿੱਚ ਸੇਮ ਮੈਂ ਅਪਲਾਈ ਕਰਾਂ BC ਐਕਸ ਸਰਵਿਸਮੈਨ, ਠੀਕ ਹੈ ਜੀ। ਐਕਸ ਸਰਵਿਸਮੈਨ ਤੁਸੀਂ ਕਿਹੜੇ ਹੋ, ਸੈਲਫ ਹੋ, ਡਿਪੈਂਡੈਂਟ ਹੋ, ਉਸ ਦੇ ਅਕੋਰਡਿੰਗ ਤੁਸੀਂ, ਠੀਕ ਹੈ ਜੀ, ਇੱਥੋਂ ਚੂਜ਼ ਕਰ ਲੈਣਾ, ਅਪਲਾਈ ਕਰ ਦੇਣਾ। ਆ ਦੇਖੋ ਡਿਪੈਂਡੈਂਟ ਤੋਂ ਭਾਵ ਹੈ ਐਕਸ ਸਰਵਿਸਮੈਨ ਦਾ ਡਿਪੈਂਡੈਂਟ ਅਪਲਾਈ ਕਰ ਰਿਹਾ ਹੈ, ਠੀਕ ਹੈ। ਤੁਸੀਂ ਦੇਖ ਲੈਣਾ, ਦੇਖੋ ਦੋਨੇ ਇੱਥੇ ਮੇਰੇ ਫੋਰਮ ਅਪਲਾਈ ਹੋ ਗਿਆ। ਇੰਪੋਰਟੈਂਟ ਚੀਜ਼, ਇੱਥੇ ਤੁਹਾਨੂੰ ਦੋਨਾਂ ਦੀ ਹੀ ਫੀਸ ਪੇ ਕਰਨੀ ਪੈਣੀ ਹੈ। ਲਾ ਲਓ ਇੱਕ ਦੀ ਫੀਸ 500 ਹੈ, ਠੀਕ ਹੈ, ਦੂਸਰੇ ਦੀ ਵੀ 500। ਆਈ ਥਿੰਕ ਐਕਸ ਸਰਵਿਸਮੈਨ ਦੀ ਫੀਸ ਨਹੀਂ ਹੈ, ਠੀਕ ਹੈ, ਇੱਥੇ ਤੁਹਾਨੂੰ 500 ਪੇ ਕਰਨਾ ਪਊਗਾ। ਇੱਥੇ ਦੇਖ ਲੈਣੇ ਹੁੰਦਾ ਕਿ ਨਹੀਂ ਹੁੰਦਾ। ਐਕਸ ਸਰਵਿਸਮੈਨ 'ਤੇ ਆ ਕੇ ਆਪਾਂ ਕਲਿੱਕ ਕਰ ਦਿੰਦੇ ਇੱਥੇ, ਠੀਕ ਹੈ। ਇੱਥੇ ਸਭ ਤੋਂ ਪਹਿਲੇ ਤੁਸੀਂ ਆਪਣੀ ਫੀਲਡ ਚੂਜ਼ ਕਰਨੀ ਹੈ। ਇੱਥੇ ਆਪਾਂ ਸਬਜੈਕਟ ਚੂਜ਼ ਕਰ ਲਏ, ਠੀਕ ਹੈ ਜੀ। ਉਸ ਤੋਂ ਬਾਅਦ ਸਪੈਲਿੰਗ ਵਗੈਰਾ ਦਾ ਥੋੜ੍ਹਾ ਧਿਆਨ ਦੇਣਾ ਤੁਸੀਂ, ਠੀਕ ਹੈ। ਇੱਥੇ ਰੋਲ ਨੰਬਰ ਆਪਾਂ ਚੂਜ਼ ਕਰ ਲਿਆ, ਕਿਹੜੇ ਸਾਲ ਤੁਸੀਂ ਕੀਤੀ ਸੀ, ਆਪਣੀ ਗ੍ਰੈਜੂਏਸ਼ਨ ਕਿਹੜੇ ਬੋਰਡ ਤੋਂ ਕੀਤੀ ਸੀ, ਠੀਕ ਹੈ ਜੀ। ਕਿੰਨਿਆਂ ਵਿੱਚੋਂ ਤੁਹਾਡੇ ਕਿੰਨੇ ਮਾਰਕਸ ਆਏ ਸੀ, ਠੀਕ ਹੈ ਜੀ। ਉਸ ਤੋਂ ਬਾਅਦ ਪਰਸੈਂਟੇਜ, ਇੱਦਾਂ ਹੀ ਤੁਸੀਂ BEd, ਠੀਕ ਹੈ, ਕਿਹੜਾ ਕਿਹੜਾ ਤੁਹਾਡਾ ਸਬਜੈਕਟ ਕੰਬੀਨੇਸ਼ਨ ਸੀ ਉਹ ਦੇ ਦੇਣਾ। ਉਸ ਤੋਂ ਬਾਅਦ ਰੋਲ ਨੰਬਰ, ਠੀਕ ਹੈ ਜੀ, ਕਿਹੜੇ ਤੁਸੀਂ ਸਾਲ 'ਚ ਕੀਤੀ ਸੀ, ਕਿਹੜੇ ਬੋਰਡ ਤੋਂ ਕੀਤੀ ਸੀ, ਕਿੰਨਿਆਂ ਵਿੱਚੋਂ ਤੁਹਾਡੇ ਕਿੰਨੇ ਮਾਰਕਸ ਆਏ ਸੀ, ਠੀਕ ਹੈ ਜੀ, ਉਹ ਤੁਸੀਂ ਫਿਲ ਕਰ ਦੇਣਾ। ਉਸ ਤੋਂ ਬਾਅਦ ਤੁਹਾਡਾ PTET, ਠੀਕ ਹੈ ਜੀ, PTET ਤੁਹਾਡਾ ਕਿਹੜੇ ਸਬਜੈਕਟ ਦਾ ਸੀਗਾ ਉਹ ਤੁਸੀਂ ਲਿਖ ਦੇਣਾ ਇੱਥੇ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਡਾ PTET ਦਾ ਰੋਲ ਨੰਬਰ ਆ ਗਿਆ, ਕਿਹੜੇ ਸਾਲ 'ਚ ਕੀਤਾ ਸੀ, 2018, SCERT ਇਹਨਾਂ ਦਾ ਬੋਰਡ ਹੁੰਦਾ PTET ਦਾ, ਠੀਕ ਹੈ, ਕਿੰਨਿਆਂ ਵਿੱਚੋਂ ਕਿੰਨੇ ਨੰਬਰ ਆਏ ਸੀ ਉਹ ਤੁਸੀਂ ਫਿਲ ਕਰ ਦੇਣੇ ਆ, ਠੀਕ ਹੈ। ਇਹ ਤਾਂ ਹੋ ਗਈ ਨੀਅਰ ਅਬਾਊਟ ਤੁਹਾਡੀ ਸਾਰੀ ਡਿਟੇਲ, ਠੀਕ ਹੈ। ਐਕਸ ਸਰਵਿਸਮੈਨ ਦਾ ਤਾਂ ਫਿਲ ਕਰਦਾ ਪਿਆ BC ਦਾ, ਇਹਨੂੰ ਤੁਸੀਂ ਅਪਡੇਟ ਕਰ ਦੇਣਾ, ਅਪਡੇਟ ਕਰਕੇ, ਠੀਕ ਹੈ ਜੀ। ਆ ਡਿਟੇਲ ਵਿੱਚ ਅਗਰ ਕੋਈ ਤੁਹਾਨੂੰ ਲੱਗਦਾ ਮੋਡੀਫਿਕੇਸ਼ਨ ਹੈ, ਠੀਕ ਹੈ, ਅਦਰਵਾਈਜ਼ ਫਿਰ ਪੈਨਸਿਲ ਵਾਲੇ ਆਈਕਨ 'ਤੇ ਕਲਿੱਕ ਕਰਨਾ ਤੁਸੀਂ। ਮੈਂ ਸੈਕਿੰਡ ਵਾਲਾ ਫਿਲ ਕਰਦਾ ਪਿਆ, ਯਾਦ ਰੱਖਿਆ ਐਕਸ ਸਰਵਿਸਮੈਨ ਵਾਲਾ, ਇਹ 'ਤੇ ਤੁਸੀਂ ਕਲਿੱਕ ਕਰ ਦੇਣਾ। ਇਹ 'ਤੇ ਕਲਿੱਕ ਨਹੀਂ ਹੁੰਦਾ ਫਿਲਡ ਬਟ ਨੋਟ ਅਪਰੂਵ 'ਤੇ ਕਲਿੱਕ ਕਰੋ, ਜੇ ਨਹੀਂ ਹੁੰਦਾ ਫਿਰ ਅਪਲਾਈ ਹੇਅਰ 'ਤੇ ਜਾਓ। ਕਈ ਵਾਰ ਡਿਊ ਟੂ ਸਮ ਟੈਕਨੀਕਲ ਰੀਜ਼ਨਸ ਕਈ ਵਾਰ ਸਾਡੇ ਕਲਿੱਕਸ ਨਹੀਂ ਹੁੰਦੇ, ਇਸ ਕਰਕੇ ਥੋੜ੍ਹਾ ਧਿਆਨ ਦੇਣਾ। ਆ ਦੇਖੋ ਇੱਥੇ ਕਲਿੱਕ ਨਹੀਂ ਹੁੰਦਾ ਪਿਆ, ਡਿਊ ਟੂ ਸਮ ਟੈਕਨੀਕਲ ਰੀਜ਼ਨਸ ਹੋ ਸਕਦਾ ਹੈ। ਕਰ ਫਿਰ ਦੇਖ ਲੈਂਦੇ ਹਾਂ, ਚਲੋ ਦੂਸਰਾ ਵੀ ਇੱਕ ਵਾਰ ਫਿਲ ਕਰ ਲੈਂਦੇ ਹਾਂ, ਫਿਰ ਇਕੱਠੇ ਬਾਅਦ ਵੇ ਦੇਖਦੇ ਹਾਂ। ਇਹਦਾ ਵੀ ਤੁਸੀਂ ਇਵੇਂ ਫਿਲ ਕਰਨਾ ਹੈ, ਠੀਕ ਹੈ ਜੀ। ਇਹਦੇ ਵਿੱਚ ਵੀ ਸੇਮ ਤੁਸੀਂ ਜਿੱਦਾਂ ਉਹਦੇ ਵਿੱਚ ਐਕਸ ਸਰਵਿਸ ਮਾਣੀ ਡਿਟੇਲ ਫਿਲ ਕੀਤੀ ਹੈ, ਇਹਦੇ ਵਿੱਚ ਵੀ ਤੁਸੀਂ ਸਾਰੀ ਆਪਣੀ ਡਿਟੇਲ ਫੀਡ ਕਰ ਦੇਣੀ ਹੈ, ਠੀਕ ਹੈ। ਕੋਈ ਵੀ ਕਿਸੇ ਵੀ ਤਰ੍ਹਾਂ ਦਾ ਤੁਸੀਂ ਐਰਰ ਫੇਸ ਕਰਦੇ ਪਏ ਹੋ, ਜਾਂ ਤੁਹਾਡੀ ਫੀਸ ਵਗੈਰਾ ਕਨਫਰਮ ਨਹੀਂ ਹੋ ਰਹੀ, ਜਾਂ ਤੁਹਾਡੇ ਕੋਲ ਗਲਤੀ ਹੋ ਗਈ ਹੈ, ਉਹ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰਕੇ ਆਪਣੀ ਮਿਸਟੇਕਸ ਵਗੈਰਾ ਦੇਖ ਸਕਦੇ ਹੋ। ਆਹ ਮੈਂ ਐਕਸ ਸਰਵਿਸ ਵਾਲਾ ਕੀਤਾ, ਨੈਟ ਥੋੜ੍ਹਾ ਸਲੋ ਸਿਸ ਕਰਕੇ ਨਹੀਂ ਹੋ ਰਿਹਾ ਸੀ, ਇਹਨੂੰ ਤੁਸੀਂ ਚੈੱਕ ਬਾਕਸ 'ਤੇ ਕਲਿੱਕ ਕਰਕੇ ਲੌਕ ਮਾਈ ਕਰ ਦੇਣਾ ਫੋਰਮ ਐਪਲੀਕੇਸ਼ਨ ਫੋਰਮ। ਬਟ ਇਹ ਯਾਦ ਰੱਖੋ, ਅਗਰ ਇੱਥੇ ਕੋਈ ਗਲਤੀ ਹੈ, ਸਭ ਤੋਂ ਪਹਿਲੇ ਗਲਤੀ ਨੂੰ ਠੀਕ ਕਰਕੇ ਤੁਸੀਂ ਅਪਡੇਟ ਕਰਨਾ, ਉਸ ਤੋਂ ਬਾਅਦ ਫੋਰਮ ਨੂੰ ਚੈੱਕ ਬਾਕਸ 'ਤੇ ਕਲਿੱਕ ਕਰਕੇ ਲੌਕ ਕਰ ਦੇਣਾ, ਓਕੇ ਕਰ ਦੇਣਾ, ਠੀਕ ਹੈ। ਆਹ ਸਾਡਾ ਹੋ ਗਿਆ ਡਨ। ਤੁਸੀਂ ਆਹ ਦੇਖੋ ਪੇ ਫੀਸ 'ਤੇ ਵੀ ਦੇਖ ਸਕਦੇ ਹੋ, ਪੇ ਫੀ ਇੱਥੇ ਆ ਰਿਹਾ ਪਹਿਲਾ, ਇੱਕ ਸਾਡਾ ਹੋ ਗਿਆ ਜਿਹੜਾ ਫੋਰਮ ਐਕਸ ਸਰਵਿਸਮੈਨ ਦਾ। ਦੂਸਰਾ ਦੇਖ ਲੈਂਦੇ ਹਾਂ, ਆਈ ਥਿੰਕ ਐਕਸ ਸਰਵਿਸਮੈਨ ਦੀ ਫੀਸ ਹੈਗੀ ਹੈ, ਇੱਥੇ ਪੇ ਫੀ ਆ ਰਿਹਾ, ਠੀਕ ਹੈ, ਉਹਦੇ ਵਾਸਤੇ ਤੁਸੀਂ ਐਡਵਰਟਾਈਜ਼ਮੈਂਟ ਦੇਖ ਲਿਓ। ਦੂਸਰਾ ਹੁਣ ਫੋਰਮ ਕਰਦੇ ਹਾਂ, ਇਹ ਤਾਂ ਜਿਹੜਾ ਫੋਰਮ ਤੁਹਾਡਾ ਡਨ ਹੋ ਗਿਆ ਨੇ, ਇੱਥੇ ਆ ਗਿਆ। ਹੁਣ ਦੂਸਰਾ ਦੇਖਦੇ ਹਾਂ, ਫਿਰ ਅਪਲਾਈ ਹੇਅਰ 'ਤੇ ਗਏ ਆਪਾਂ, ਇੱਥੇ ਕਲਿੱਕ ਕੀਤਾ, ਅਗੇਨ ਤੁਸੀਂ ਇੱਥੋਂ ਚੂਜ਼ ਕੀਤਾ, ਠੀਕ ਹੈ। ਇਹ ਤੁਸੀਂ ਆਪਣੇ ਅਕੋਰਡਿੰਗ ਦੇਖ ਲਿਓ, ਮੈਂ ਇੱਥੇ ਡਮੀ ਡਿਟੇਲਸ ਭਰਦਾ ਪਿਆ, ਕੋਈ ਪ੍ਰੋਬਲਮ ਨਹੀਂ ਹੈ। ਤੁਸੀਂ ਜੋ ਵੀ ਤੁਹਾਡਾ ਸਬਜੈਕਟਸ ਵਗੈਰਾ ਹੈਗੇ ਆ ਉਹ ਤੁਸੀਂ ਫਿਲ ਕਰ ਦੇਣੇ ਆ, ਠੀਕ ਹੈ। ਉਸ ਤੋਂ ਬਾਅਦ ਕਿਹੜੇ ਸਾਲ 'ਚ ਕੀਤੀ ਤੁਸੀਂ ਉਹ ਫਿਲ ਕਰਤਾ, ਕਿਹੜੇ ਬੋਰਡ ਤੋਂ ਕੀਤੀ, ਠੀਕ ਹੈ ਜੀ, ਕਿੰਨੇ ਮਾਰਕਸ ਸੀ ਤੁਹਾਡੇ, ਕਿੰਨਿਆਂ ਵਿੱਚੋਂ ਸੀਗੇ ਉਹ ਤੁਸੀਂ ਫਿਲ ਕਰਤਾ। ਉਸ ਤੋਂ ਬਾਅਦ BEd ਤੁਹਾਡੇ ਸਬਜੈਕਟ ਕੰਬੀਨੇਸ਼ਨ ਲਿਖਦੇ ਹੋ, ਜਾਂ ਜੋ ਵੀ ਤੁਹਾਡੇ ਸਬਜੈਕਟਸ ਆ ਉਹ ਤੁਸੀਂ ਲਿਖ ਦੇਣੇ ਆ, ਕਿਹੜੇ ਸਾਲ 'ਚ ਕੀਤੀ, ਕਿਹੜੇ ਬੋਰਡ ਤੋਂ ਕੀਤੀ, ਕਿੰਨਿਆਂ ਵਿੱਚੋਂ ਤੁਹਾਡੇ ਕਿੰਨੇ ਮਾਰਕਸ ਹੈ, ਕਿੰਨੇ ਪਰਸੈਂਟ ਬਣੇ। ਪਰਸੈਂਟੇਜ ਸਾਨੂੰ ਖੁਦ ਹੀ ਕੈਲਕੂਲੇਟ ਕਰ ਲੈਣੀ ਹੈ, ਕਰਨੀ ਪੈਣੀ ਹੈ, ਤੁਸੀਂ ਖੁਦ ਹੀ ਕਰ ਲਿਓ।
ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਡਾ ਪੀ ਟੈਟ ਆ ਗਿਆ, ਕਿਹੜੇ ਸਾਲ 2018 ਤੁਹਾਡਾ ਇਹਦਾ ਈਅਰ ਆਣਾ, SCERT ਪੰਜਾਬ ਆਣਾ ਹੈ, ਠੀਕ ਹੈ। ਕਿੰਨੇ ਨੰਬਰ ਸੀ ਉਹ ਤੁਸੀਂ ਫਿਲ ਕਰ ਦੇਣੇ, ਉਸਦੇ ਅਕੋਰਡਿੰਗ ਤੁਹਾਡੇ ਇੱਥੇ ਮਾਰਕਸ ਵਗੈਰਾ ਫੀਡ ਕਰ ਦੇਣੇ ਤੁਸੀਂ, ਉਸ ਤੋਂ ਬਾਅਦ ਅਪਡੇਟ ਕਰ ਦੇਣਾ, ਠੀਕ ਹੈ। ਦੋਨੇ ਹੋ ਗਏ, ਇਹ ਵੀ ਫਿਲਡ ਬਟ ਨੋਟ ਅਪਰੂਵਡ ਆ ਰਿਹਾ। ਇੱਥੇ ਵੀ ਤੁਸੀਂ ਪੈਨਸਲ ਵਾਲੇ ਆਈਕਨ ਤੇ ਕਲਿੱਕ ਕਰਕੇ ਇੱਥੋਂ ਚੈੱਕ ਬਾਕਸ ਤੇ ਕਲਿੱਕ ਕਰਕੇ ਲੌਕ ਮਾਈ ਫਾਰਮ ਕਰ ਦੇਣਾ। ਬਟ ਅਗਰ ਤੁਹਾਨੂੰ ਇੱਥੇ ਕੋਈ ਮਿਸਟੇਕ ਲੱਗਦੀ ਹੈ ਪਹਿਲੀ, ਉਸ ਮਿਸਟੇਕ ਨੂੰ ਠੀਕ ਕਰੋ, ਠੀਕ ਹੈ। ਉਸ ਤੋਂ ਬਾਅਦ ਅਪਡੇਟ ਕਰਨਾ, ਦੈਨ ਤੁਸੀਂ ਉਸ ਤੋਂ ਬਾਅਦ ਲੌਕ ਮਾਈ ਐਪਲੀਕੇਸ਼ਨ ਫਾਰਮ ਕਰਨਾ। ਇੱਥੇ ਮੈਂ ਦੇਖੋ ਡਾਇਰੈਕਟ ਕਰਦਾ ਪਿਆ, ਇੱਕ ਵਾਰ ਆਪਣੀ ਡਿਟੇਲ ਆਪਾਂ ਦੇਖ ਲੈਂਦੇ ਇੱਥੇ ਕਲਿੱਕ ਕਰਕੇ। ਆਹ ਦੇਖੋ ਇੱਥੇ ਮੈਂ ਕੀਤਾ ਸੀ BC ਵਾਲਾ, SCERT ਪੰਜਾਬ ਨਹੀਂ ਆਇਆ। ਕਿਉਂ ਨਹੀਂ ਆਇਆ? ਬਿਕੋਜ਼ ਤੁਹਾਨੂੰ ਪਹਿਲੇ ਅਪਡੇਟ ਕਰਨਾ ਪੈਣਾ ਸੀ, ਇਹ ਚੀਜ਼ ਦਾ ਧਿਆਨ ਦੇਣਾ। ਉਸ ਤੋਂ ਬਾਅਦ ਤੁਸੀਂ ਜਾਣਾ ਪੇ ਫੀ ਤੇ, ਪੇ ਫੀ ਤੇ ਜਦੋਂ ਤੁਸੀਂ ਜਾਓਗੇ, ਆਹ ਦੇਖੋ ਇੱਥੇ ਪਹਿਲਾ ਬਲੌਕ ਹੈ, ਇੱਥੇ ਦੂਸਰਾ ਬਲੌਕ ਹੈ। ਇਹਨਾਂ ਦੋਨਾਂ ਦੇ ਉੱਪਰ ਜਦੋਂ ਤੁਸੀਂ ਕਲਿੱਕ ਕਰੋਗੇ, ਆਹ ਦੇਖੋ ਪੇ ਫੀ ਤੇ ਆਪਾਂ ਚਲੇ ਜਾਂਦੇ ਦੁਬਾਰਾ। ਇੱਥੇ ਤੁਸੀਂ ਦੇਖੋ ਇਹ ਦੋਨਾਂ ਦੀ ਫੀਸ ਹੈਗੀ ਹੈ। ਪਹਿਲੇ ਤੇ ਕਲਿੱਕ ਕਰੋਗੇ ਤੁਸੀਂ, ਇੱਥੇ ਮੈਂ ਇੱਕ ਵਾਰ ਦੇਖ ਲੈਣਾ ਨਵੇਂ ਬਲੌਕ 'ਚ ਖੁੱਲਦਾ ਹੈ। ਚਲੋ ਨਵੇਂ ਟੈਬ 'ਚ ਇਹਨੂੰ ਖੋਲ ਲੈਂਦੇ ਹਾਂ। ਇਹ ਪਹਿਲੇ ਫਾਰਮ ਦੀ ਫੀਸ ਹੈ, ਠੀਕ ਹੈ। ਇੱਥੇ ਫੀਸ ਦੇਖ ਲੈਂਦੇ, ਆਟੋਮੈਟਿਕ ਤੁਹਾਡੀ ਫੀਸ ਆ ਜਾਊਗੀ। ਕੈਟਾਗਰੀ ਵਾਈਜ਼ ਤੁਹਾਨੂੰ ਚੂਜ਼ ਕਰਨ ਦੀ ਇੱਥੇ ਲੋੜ ਨਹੀਂ ਹੈ। ਦੂਸਰੀ ਫੀਸ ਵੀ ਆਪਾਂ ਕਲਿੱਕ ਕਰ ਲੈਂਦੇ ਹਾਂ, ਠੀਕ ਹੈ। ਇਹ ਫੀਸ ਥੋੜੀ ਕਈ ਵਾਰ ਮੈਂ ਦੇਖਿਆ ਤੁਹਾਡੇ ਅਕਾਊਂਟ 'ਚੋਂ ਬੈਲੈਂਸ ਕੱਟ ਜਾਂਦਾ, ਲੇਕਿਨ ਪੇ ਨਹੀਂ ਹੁੰਦੀ ਡਿਊ ਟੂ ਸਮ ਟੈਕਨੀਕਲ ਰੀਜ਼ਨਸ। ਵੈਬਸਾਈਟ ਤੁਹਾਨੂੰ ਪਤਾ ਅੱਜ ਹੀ ਲਿੰਕਸ ਇਨੇਬਲ ਹੋਏ ਨੇ, ਇਸ ਕਰਕੇ ਕਈ ਵਾਰ ਥੋੜੀ ਟੈਂਪਰੇਰੀ ਪ੍ਰੋਬਲਮ ਹੋ ਜਾਂਦੀ ਹੈ। ਆਹ ਦੇਖੋ ਇੱਥੇ BC ਦੀ 1000 ਹੈ, ਐਕਸ ਸਰਵਿਸਮੈਨ ਦੀ ਵੀ 1000 ਹੈ, ਟੋਟਲ ਤੁਹਾਨੂੰ ਇੱਥੇ 2000, ਠੀਕ ਹੈ ਜੀ, ਪੇ ਕਰਨਾ ਪਊਗਾ। ਬਾਕੀ ਤੁਹਾਡੇ ਦੋਨੇ ਫਾਰਮਸ ਵੈਲਿਡ ਹੈ, ਕੋਈ ਪ੍ਰੋਬਲਮ ਨਹੀਂ ਹੈ। ਬਿਕੋਜ਼ ਜਿਹੜੀਆਂ ਇੰਸਟਰਕਸ਼ਨਸ ਵਗੈਰਾ ਸੀਗੀਆਂ ਨੇ ਇਹਦੀਆਂ, ਉਹਦੇ ਵਿੱਚ ਹੀ ਮੈਂ ਤੁਹਾਨੂੰ ਇਹ ਚੀਜ਼ ਕਲੀਅਰ ਕਰਤੀ ਸੀ ਇੱਕ ਵਾਰ, ਠੀਕ ਹੈ ਜੀ। ਫਿਰ ਮੈਂ ਤੁਹਾਨੂੰ ਇੱਥੇ ਕਲੈਰੀਫਾਈ ਕਰ ਦੇਣਾ ਜਿਹੜੀਆਂ ਇੰਸਟਰਕਸ਼ਨਸ ਵਗੈਰਾ ਦਿੱਤੀਆਂ ਸੀ ਇਹਨਾਂ ਨੇ। ਆ ਤੁਸੀਂ ਫਿਰ ਇੱਕ ਵਾਰ ਪੁਆਇੰਟ ਨੰਬਰ ਦੇਖ ਲਓ, ਅਦਰਵਾਈਜ਼ ਇਹਨਾਂ ਦੀ ਐਡਵਾਂਸ ਜਿਹੜੀ ਇਹਨਾਂ ਦੀ ਐਡ ਹੈਗੀ ਉਹਦੇ ਵਿੱਚ ਵੀ ਹੈਗਾ। ਆਹ ਪੁਆਇੰਟ ਤੁਸੀਂ ਧਿਆਨ ਨਾਲ ਪੜ੍ਹ ਲੈਣਾ, ਦੱਸਿਆ ਹੋਇਆ ਇਫ ਯੂ ਕੈਨ ਅਪਲਾਈ ਇਨ ਐਨੀ ਸਬਜੈਕਟ ਐਂਡ ਕੈਟਾਗਰੀ ਯੂ ਵਾਂਟ ਟੂ ਅਪਲਾਈ ਵਿਦ ਦਾ ਹੈਲਪ ਆਫ ਐਪਲੀਕੇਸ਼ਨ ਲਿੰਕ ਹੇਅਰ। ਬਟ ਇੱਥੇ ਕੰਡੀਸ਼ਨ ਹੈ ਜੋ ਇਹਨਾਂ ਨੇ ਰੱਖੀ ਆ, ਉਹ ਕੰਡੀਸ਼ਨ ਕੀ ਹੈ ਕਿ ਤੁਸੀਂ ਇੱਕ ਹੀ ਆਪਣੇ ਇੱਥੇ ਜਿਹੜਾ ਤੁਹਾਡਾ ਰਜਿਸਟ੍ਰੇਸ਼ਨ ਨੰਬਰ ਹੈ ਤੇ ਪਾਸਵਰਡ ਹੈ ਉਹਦੇ ਅੰਦਰ ਤੁਸੀਂ ਅਪਲਾਈ ਕਰਨਾ, ਅਲੱਗ-ਅਲੱਗ ਅਪਲਾਈ ਨਹੀਂ ਕਰਨਾ। ਇਹ ਚੀਜ਼ ਦਾ ਧਿਆਨ ਰੱਖਿਓ, ਠੀਕ ਹੈ। ਚੀਜ਼ ਇਹਨਾਂ ਨੇ ਕਲੈਰੀਫਾਈ ਕੀਤੀ ਆ। ਦੇਖੋ 6ਵਾਂ ਪੁਆਇੰਟ ਮੈਂ ਵਿਦ ਪ੍ਰੂਫ ਤੁਹਾਨੂੰ ਇੱਥੇ ਸ਼ੋਅ ਕਰਦਾ ਪਿਆ, ਅਤੇ ਕੋਈ ਵੀ ਵੀਡੀਓ ਮੈਂ ਅਪਲੋਡ ਕਰਦਾ ਵਿਦ ਪ੍ਰੂਫ ਅਪਲੋਡ ਕਰਦਾ, ਸੋ ਡੈਟ ਬੱਚਿਆਂ ਨੂੰ ਯਕੀਨ ਹੋ ਜਾਏ ਕਿ ਵਾਕਈ ਇਹ ਪ੍ਰੋਸੈਸ ਹੈਗੀ ਹੈ, ਠੀਕ ਹੈ। ਇਦਾਂ ਤੁਸੀਂ ਕਰ ਸਕਦੇ ਹੋ। ਕਾਫੀ ਬੱਚਿਆਂ ਦੇ ਕਮੈਂਟਸ ਵਗੈਰਾ ਆ ਰਹੇ ਸੀ ਕਿ ਸਰ ਅਲੱਗ-ਅਲੱਗ ਕੈਟਾਗਰੀ ਵਿੱਚ ਅਪਲਾਈ ਕਰ ਸਕਦੇ ਹਾਂ। ਅਗਰ ਗੱਲ ਕਰੀਏ ਜਨਰਲ ਦੀ, ਜਨਰਲ ਵਾਲਾ ਤਾਂ ਇੱਥੇ ਫਿਲਹਾਲ ਮੈਨੂੰ ਕੋਈ ਮਿਲਿਆ ਨਹੀਂ, ਲਿੰਕ ਮੈਂ ਤੁਹਾਡੇ ਸਾਹਮਣੇ ਵੀ, ਠੀਕ ਹੈ, ਸ਼ੋਅ ਕਰਕੇ ਦੱਸਿਆ, ਇੰਗਲਿਸ਼ ਮੈਥਮੈਟਿਕਸ ਪਲੱਸ ਜਿਹੜਾ ਇਹਦੇ ਵਿੱਚ ਸਾਇੰਸ ਦਾ ਸਬਜੈਕਟ ਸੀਗਾ। ਤਾਂ ਬਾਕੀ ਇਹ ਪੂਰਾ ਪ੍ਰੋਸੈਸ ਹੈ, ਮੈਂ ਤੁਹਾਨੂੰ ਐਕਸਪਲੇਨ ਕਰਤਾ। ਕੋਈ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਫਾਰਮ ਫਿਲਿੰਗ ਵਿੱਚ ਜਾਂ ਕਰੈਕਸ਼ਨ ਪੈਨਲ ਵਿੱਚ ਜਾਂ ਕੋਈ ਡਿਟੇਲ ਗਲਤ ਹੋ ਗਈ ਹੈ, ਤੁਹਾਡੇ ਕੋਲ ਠੀਕ ਨਹੀਂ ਹੋ ਰਹੀ ਅਤੇ ਫੀਸ ਨਹੀਂ ਪੇ ਕੀਤੀ, ਤਾਂ ਉਹਦਾ ਸੋਲੂਸ਼ਨ ਤੁਸੀਂ ਕਰਵਾ ਸਕਦੇ ਹੋ। ਇੱਕ ਹੋਰ ਇੰਪੋਰਟੈਂਟ ਚੀਜ਼ ਤੁਹਾਨੂੰ ਦੱਸਣਾ ਚਾਹਾਂਗਾ, ਅਗਰ ਗਲਤੀ ਹੋ ਜਾਂਦੀ ਹੈ ਫੀਸ ਨਾ ਪੇ ਕਰੋ, ਠੀਕ ਹੈ ਜੀ, ਉਹਦਾ ਸੋਲੂਸ਼ਨ ਕੀ ਹੈ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਸਾਡਾ ਵਟਸਐਪ ਨੰਬਰ ਮਿਲ ਜੂਗਾ, ਤੁਸੀਂ ਉੱਥੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਇੱਦਾਂ ਦੀਆਂ ਅਪਡੇਟਸ ਵਾਸਤੇ ਜ਼ਰੂਰ ਵੀਡੀਓ ਨੂੰ ਜਿੰਨਾ ਜ਼ਿਆਦਾ ਹੋ ਸਕੇ ਸ਼ੇਅਰ ਕਰਨਾ, ਬਿਕੋਜ਼ ਜਿਹੜੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਕਾਫੀ ਬੱਚਿਆਂ ਨੂੰ ਨਹੀਂ ਪਤਾ, ਅਤੇ ਕਾਫੀ ਬੱਚੇ ਅਪਲਾਈ ਕਰਨਾ ਚਾਹੁੰਦੇ ਨੇ ਅਲੱਗ-ਅਲੱਗ ਕੈਟਾਗਰੀ ਦੇ ਵਿੱਚ। ਤਾਂ ਇਸ ਦੇ ਰਿਗਾਰਡਿੰਗ ਹੋਰ ਕੋਈ ਵੀ ਕਿਊਰੀ ਜਾਂ ਕੁਐਸਚਨ ਹੁੰਦਾ ਹੈ ਉਹ ਤੁਸੀਂ ਸਾਨੂੰ ਟੈਲੀਗ੍ਰਾਮ, ਠੀਕ ਹੈ ਜੀ, ਇੰਸਟਾਗ੍ਰਾਮ ਪਲੱਸ ਵਟਸਐਪ ਗਰੁੱਪਸ ਵਗੈਰਾ ਫੋਲੋ ਕਰਕੇ ਇੱਦਾਂ ਦੀਆਂ ਲੇਟੈਸਟ ਅਪਡੇਟਸ ਬਾਰੇ ਆਪਣੇ ਸੋਲੂਸ਼ਨਸ ਲੈ ਸਕਦੇ ਹੋ। ਸੋ ਥੈਂਕ ਯੂ ਫਰੈਂਡਸ ਵਾਚਿੰਗ ਦਿਸ ਵੀਡੀਓ ਐਂਡ ਫੋਰ ਯੋਰ ਅਵੇਲੇਬਲ ਟਾਈਮ।